अस्सलामुअलैकुम सजनों ते बेलियो, उम्मीद करना के सारे दोस्त अहबाब अल्लाह पाक दे फजल ते करम दे नाल हैरियत नाल होंदे। अज दिन है जी जुमेरात दा, इस टाइम सियालकोट दे नामवर ते जिंदा दिल व्यापारी राणा वकार साहब के डेरे तो मौजूद हाँ। तो माशाला जी राणा साहब ने रिकॉर्ड कायम किया दोस्तों वास्ते 11 मझा जिन्हों से 8 खांगड़ मझा भी मौजूद ने। इस तो अलावा एक गां ते 2 छोटे जानवर भी लैके आए ने। कम अज़ कम कीमत है जी 40,000। सारे जानवरों की तसली कराने से इन्हों का जोड़ा प्यार मुहब्बत वाला जायज़ मुनासिब रेट है वह भी मालूम करने। सारे दोस्तों के गुजारिश है वीडियो मुकम्मल लाजमी वेखना है, कमेंट करके अपनी राय का अजहार भी करना है। राणा साहब आओ जी सामने जी। अस्सलामुअलैकुम। वालेकुम सलाम जी। राणा साहब की हाल है? ठीक हो? अल्लाह का करम है फराज़ भाई, बिल्कुल ठीक ठाक, अल्लाह की बड़ी रहमत। बड़े दोस्तों को कहने कि जड़ियाँ खांगड़ गावं या मझा ने वो लैके आया करो। बाज़ दोस्त इक्का दुक्का लै आते हैं, लेकिन तुसी तो अज कमाल ही कर दिता है कि जानवर टोटल कोई 14-15 ने, जिन्हें से 8 माशाला जी खांगड़ मझा भी मौजूद ने। दोस्त ऑलरेडी जनाब के नाम तो जनाब के काम तो वाकफ ने। दोस्तों फिर अपना तो डेरे का भी मुकम्मल तारफ करवा दियो। फराज़ भाई डेरा एक मेरा तो पहला कपूर वाली है, दूसरा डेरा मेरा तो मेरे भाई अमर बूटा साहब का। बूटा साहब आओ जी। बूटा साहब ठीक है? ए मेरे भाई ने कट्ठे सुनने हैं ठीक है। दूसरा डेरा मेन रोड जो गोदपुर चौंक है, उस तो बाद जो थाने मुरादपुर वाला गला है वो बिल्कुल सामने गला लगता है, अगे मस्जिद आ रही है, मस्जिद के नाल ही अमर बूटा मशहूर है ठीक है जी। गुल्लूवाला खूब मशहूर है, गुल्लूवाला खूब मशहूर है, अमर बूटा ठीक है ठीक है। तो बाकी नंबर साढ़े है कोई ऐसा मसला कोई भी? बिल्कुल जी, सियालकोट सिटी के अंदर ही डेरा जी गोदपुर, उतो चैना चौंक जो है वजीराबाद का चैना चौंक, उस तो रस्ते आते हैं थाना मुरादपुर जो गला है उत्थे आकर मेरे साढ़ा रबता करना, नज़दीक साढ़ा डेरा कोई ऐसा मसला कोई नहीं ठीक है। फराज भाई बहुत ज़्यादा दोस्त कहते ताज़िया मझा का रेट बहुत ज़्यादा आप इस टाइम, तो कुछ बंद ने खांगड़ी खांगड़ी खांगड़ी, मैं चलो यार खांगड़ी का काम कर लिया जी जी। तो फराज भाई अल्लाह का बड़ा शुक्र है, बीमारी की हालत में भी चलो जिन्हें जगह है वहाँ हथ पुला मारने पे हैं ठीक है माशाल्लाह जी ठीक है। तंदुरुस्त बंदा भी नहीं ना, लेकिन गल की है कि उस जात का उस मालक का मेरे से करम है ठीक है। मैं तो फराज भाई एक मझ ली सी अज तो कुछ 6 साल पहला, वह भी उधार ली सी, तो यह जात का करम है, यह अल्लाह की जात पाक ने माल तौ किया है, यह डेरा एक डेरा हो रहे ठीक है, तो वो जात का जिन्ना करम है मेरा भरा है ठीक है, थोड़े तावन नाल मेरे भाई के तावन जो मेरा मेरा तावन करता है ठीक है, तो वजह से काम चलता है ठीक है। बाकी खुश हो किसी वाले वेख के हसद नहीं करी, किसी का माल विके सेल होसी खुश होंगे कि यार अल्लाह की जात पाक साढ़े को बपारी माल लैके जाते हैं ठीक है, तो यही दुआ दी कि अल्लाह पाक अल्लाह इन्हों रिजल्ट दे। तो कुछ भाई भाई ऐसे है ने कि वो साढ़े ना वेख के ना थोड़ा जहा वो करते हैं, लेकिन उन्होंने रिक्वेस्ट आई है कि उस मालक की देने बंदे ने हाथ में तो चीज़ ही कोई नहीं कोई भी जी जी ठीक है, उस मालक ने अता करना तो देना है, जोड़ा रिजक नसीबा मेरे लिया है वो कोई ले नहीं सकता, तो जोड़ा नहीं लिया वो सू मिल नहीं सकता कोई भी बिल्कुल ठीक है। बाकी टाइम थोड़ा है तो मेरे माल की तसली कराओ इंशाला, मजा लैके आ जड़िया के ताजी सूईया भी बाई बाई 25-25 किलो दुद्ध देने लगे फसल ला ठीक है जी। तो डंगर मैं ले ने तो कोई आम बंदे को नहीं ले, मैं यह मझा उस बंद ने कोई 7 लाख की ली है, तो कोई 6 लाख की ली है, तो कोई 10 लाख की मझा ली है ठीक है। तो मझा मैं कोई इतना नज़दीकों नहीं लैके आया, बड़ी दूरों मैं माल मंगवाया जी। बाकी यह मेरे माल की तसली कराओ तो करना खड़ा की जी इंशाल्लाह फसल। आओ जी भाई लैव जी जी। लो जी दोस्तों खांगड़ तो शुरू कर लिया, टोटल 8 खांगड़ ने, नंबर 1 आ गई माशाल्लाह जी। हाइट भी दोस्तों की वेख लैनी है जी। राणा साहब की तफसील है कितों की सूई है, कि कोई दुद्ध इतने को भाई इतने खिला रहे हो, जरा सीधी करो। फराज भाई 2 महीने हो चुके सोया इन, अच्छा पक्के 2 महीने हो चुके सोया जी ठीक है। 2 महीने हो गए ने, सुहा किन वे दा सुहा दा मेरा ख्याल तीसरा सुहा चक्कर लवा के लिया जी, सुहा तीसरा 2 महीने हो गए ने। लिबास भी दोस्तों वेख लेना है एनजी जिवें ताजी सुई है। राणा साहब दुध किन्ना दे कोल? दस किलो दुध मुकम्मल हाइट दोस्तों फिर वेख लैनी
ਥਾਣਵੀ ਚੈੱਕ ਕਰਾ ਦਿੰਦੇ ਹਾਂ ਜੀ। ਰਾਣਾ ਸਾਹਿਬ ਕੀ ਕੀਮਤ ਹੈ ਜੀ ਇਹਦੀ? ਕੀਮਤ ਫਰਾਜ਼ ਭਾਈ ਹੈ, ਤਾਜ਼ੀ ਮਾਲ ਸੂਈ ਤੇ ਜੀ 6 ਲੱਖ ਦੀ, 7 ਲੱਖ ਦੀ, 2 ਲੱਖ ਤੇ 15,000 ਰੁਪਏ ਦੀ ਫਰਾਜ਼ ਭਾਈ ਝੁੱਟੀ ਦੇਣਾ। 2,15,000 ਜੀ ਜੀ ਬਿਹਤਰ ਹੋ ਗਿਆ ਜੀ। ਨੰਬਰ 1 ਤੇ ਚੈੱਕ ਕਰਾਈਏ ਕੀਮਤ, ਡਿਮਾਂਡ 2 ਲੱਖ ਤੇ 15,000। ਲਬਾਸ ਦੋਸਤਾਂ ਫਿਰ ਵੇਖਣਾ ਮਾਸ਼ਾਅੱਲਾ ਜੀ, ਅੱਲਾਹ ਨੂੰ ਵਜ਼ੀਦ ਹੈ ਇਹਦਾ ਬੂਥਾ ਵੇਖਣਾ। ਦੋਹੇ ਅੱਖਾਂ ਜਿਹੜੀਆਂ ਬਿੱਲੀਆਂ ਨੇ ਹਾਂਜੀ ਗੱਲ, ਦੋ ਅੱਖਾਂ ਦੀ ਰੰਗਤ ਵੀ ਸੇਮ, ਪਿਓਰ ਨੀਲੀ ਹੈ ਫਰਾਜ਼ ਭਾਈ, ਪਿਓਰ ਨੀਲੀ ਹੈ। ਲੱਗੇ ਫਸਲਾਂ ਜਿੱਥੋਂ ਮੰਗਵਾਈ ਹੈ ਨਾ ਮੈਂ ਜੀ। ਠੀਕ, ਅੱਗੇ ਭਾਈ ਲਾਓ ਜੀ ਨੰਬਰ 2 ਵਾਲੀ, ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 2 ਤੇ ਜੀ। ਰਾਣਾ ਸਾਹਿਬ ਫਰਾਜ਼ ਭਾਈ मगर है नी सुहा तीसरा, 3 महीने हो गए ने, 8 किलो दुध है। राणा साहब किन चुवाई दी कर दे दोवे टाइम भाड़े दे। ठीक है लै भाई जान फराज भाई, सुबह मत चोईए, मैं सिर्फ वजाहत कर दी। ठीक है ਇਹ ਡੱਕਾ ਵਗੈਰਾ ਕੋਈ ਨਹੀਂ ਭਾਈ, ਯਾਰਾਂ ਦਾ ਨਾਲ ਦੁੱਧ ਦਾ ਕਾਰੋਬਾਰ ਹੈ, ਕਿਉਂਕਿ ਸਿਟੀ ਦੇ ਅੰਦਰ ਡੇਰਾ ਤੇ ਦੁੱਧ ਦੀ ਕਾਫੀ ਮੰਗ ਇੱਥੇ। ਲੈ ਆਓ ਭਾਈ ਜਾਨ, ਲਓ ਦੋਸਤੋ ਨੰਬਰ ਆ ਗਈ 2 ਤੇ ਸਮਾਦ ਗਰੰਟੀ ਹੋਏਗੀ। ਠੀਕ ਹੈ ਜੀ, ਚਵਾਪ ਸਮਾਦ ਦੀ ਗਰੰਟੀ ਹੋਏਗੀ, ਚਿਹਰਾ ਵੀ ਦੋਸਤਾਂ ਵੇਖ ਲੈਣਾ ਬੱਗੀ ਮੁੱਚ ਸਵਾ ਤੀਸਰਾ। ਠੀਕ ਹੈ ਭਾਈ, ਇਹ ਗੁਲਾਬ ਨੰਬਰ 3 ਵਾਲੀ, ਜਰਾ ਤਵੱਜੋ ਕਰੋ, ਜਾਨਵਰ ਜ਼ਿਆਦਾ ਨੇ, ਟਾਈਮ ਥੋੜਾ ਜ਼ਿਆਦਾ ਦਾ ਟਾਈਮ ਹੋਣ ਵਾਲਾ। ਜੀ ਰਾਣਾ ਸਾਹਿਬ ਮੱਝ ਨੰਬਰ 2 ਦਾ ਰੇਟ ਫਰਾਜ਼ ਭਾਈ 1,65,000 ਰੁਪਏ ਫਾਈਨਲ ਦੇ ਦਾਂ। 1,65,000 ਦੁੱਧ 8 ਕਿਲੋ। ਠੀਕ ਹੈ ਜੀ, ਨੰਬਰ 2 ਤੇ ਚੈੱਕ ਕਰਾਈਏ ਕੀਮਤ, ਡਿਮਾਂਡ 1,65,000। ਅੱਗੇ ਆ ਗਈ ਨੰਬਰ 3 ਤੇ ਜੀ ਰਾਣਾ ਸਾਹਿਬ, ਕਿੰਨਾ ਸੁਆ ਜੀ ਇਹਦਾ? ਇਹ ਫਰਾਜ਼ ਭਾਈ ਤੀਸਰੇ ਸੁਵੇ ਜੇ, ਇਹਦਾ ਵੀ ਸੁਆ ਤੀਸਰਾ ਹੈ। ਨੰਬਰ 3 ਤੇ ਚੈੱਕ ਕਰਾ ਰਹੇ ਹਾਂ ਖਾਂਗੜ ਖਲਾਰ ਭਾਈ, ਸਿੰਗਲ ਦੇਣੇ ਕਿ ਨਹੀਂ? ਸਿੰਗਲ ਮਿਲ ਹਲਦੀ ਨਹੀਂ ਹਲਦੇ? ਠੀਕ ਹੈ, ਲੱਗਦੀ ਮੀਣੀ ਸਿੰਘ ਨਹੀਂ ਹਿਲਦੇ। ਸੁਬਾ ਤੀਸਰਾ ਦੱਸਿਆ ਦਾ ਵੀ ਕਿਦੋਂ ਦੀ ਸੂਈ ਹੈ ਜੀ? ਠੀਕ ਹੈ ਭਾਈ, ਤੰਗ ਨਾ ਕਰੋ, ਇਹ ਇੱਥੇ ਇਹਨੂੰ ਸਕੂਨ ਨਾਲ ਜਿਹੜਾ ਨਾ ਲੈ ਆਵੋ, ਲਬਾਸ ਵੀ ਦੋਸਤਾਂ ਵੇਖ ਲੈਣਾ ਜੀ। ਜੀ ਜੀ, ਬਕੌਲ ਉਹਨਾਂ ਦੇ 4 ਮਹੀਨੇ ਤੋਂ ਸੋਇਆ। 4 ਮਹੀਨੇ ਦੁੱਧ ਕਿੰਨਾ ਦੇ ਕੋਲ? ਦੁੱਧ ਦੇ ਕੋਲ 7 ਕਿਲੋ ਲਾ ਲਓ। 7 ਕਿਲੋ ਕਿਉਂ ਹੋਇਆ ਬੁਰਾ ਜੀ? 6 ਕਿਲੋ ਦੁੱਧ ਪੱਕਾ ਜਿਹੜਾ ਅੱਜ 6 ਕਿਲੋ ਮੌਜੂਦ ਹੋਏਗਾ ਇਨਸ਼ਾਅੱਲਾ ਅਗਲੇ ਕੱਖ। ਠੀਕ ਹੈ, ਲਾਓ ਭਾਈ ਨੰਬਰ 3 ਤੇ ਚੈੱਕ ਕਰਾਈਏ ਸੁਬਾ ਤੀਸਰਾ, 4 ਮਹੀਨੇ ਹੋ ਗਏ ਨੇ ਦੁੱਧ ਦੋਵਾਂ ਟਾਈਮਾਂ ਦਾ, ਟੋਟਲ 6 ਕਿਲੋ। ਠੀਕ ਹੈ ਭਾਈ, ਬੰਨੋ ਚੁਆਈ ਕਿੰਜ ਬੂਟਾ ਸਾਹਿਬ, ਜ਼ਰਾ ਨਾਲ ਰਾਣਾ ਸਾਹਿਬ ਦੇ ਤਾਮਨ ਕਰਵਾਉਣਾ ਤੁਸੀਂ, ਲਾਓ ਭਾਈ। ਠੀਕ ਹੈ, ਲਾਓ ਭਾਈ ਕੀ ਕੀਮਤ ਰਾਣਾ ਸਾਹਿਬ ਦੀ? ਫਰਾਜ਼ ਭਾਈ 1,70,000 ਰੁਪਏ ਝੁੱਟੀ ਦੇਣਾ ਫਾਈਨਲ। 1,70,000 ਨੰਬਰ 3 ਤੇ ਚੈੱਕ ਕਰਾਈਏ ਸੁਬਾ ਤੀਸਰਾ ਸੂਈ ਹੈ, 4 ਮਹੀਨੇ ਹੋ ਗਏ ਨੇ ਦੁੱਧ 6 ਕਿਲੋ ਵੇ। ਡੇਢ ਮਹੀਨਾ ਹੋ ਗਿਆ, ਕਰਾਸ ਵੀ ਹੋ ਗਈ ਹੈ। ਠੀਕ ਹੈ, ਅੱਗੋਂ ਅੱਲਾ ਜ਼ਾਤ ਨੂੰ ਮਨਜ਼ੂਰ ਜੋ ਹੋਏ, ਕਰਾਸ ਹੋ ਗਈ ਹੈ, ਇਸ ਚੀਜ਼ ਦੀ ਗਰੰਟੀ ਨਹੀਂ। ਡੇਢ ਮਹੀਨਾ ਹੋਇਆ, ਕਰਾਸ ਵੀ ਹੋਈ ਹੈ ਅਤੇ ਕੀਮਤ 1,70,000। ਜੀ ਜੀ, ਅੱਗੇ ਭਾਈ ਲੈ ਆਓ ਜੀ, ਅੱਗੇ ਆ ਗਈ ਜੀ ਨੰਬਰ 4 ਤੇ, ਸਿੰਘਾਂ ਦੀ ਜ਼ਰਾ ਸਾਦੀ ਹੈ ਜੀ। ਰਾਣਾ ਸਾਹਿਬ ਕੀ ਤਫਸੀਲ ਹੈ ਜੀ? ਬੁੱਢਾ ਸਾਹਿਬ ਦੱਸੋ ਤੁਸੀਂ। ਅੱਛਾ, 1 ਕਿਲੋ ਦੁੱਧ ਦਿੰਦੀ ਹੈ। ਕਿਲੋ ਦੁੱਧ? ਕਿਲੋ ਯਾਨੀ ਕਿ ਹੁਣ ਛਾਡੀ ਛੱਡਣਾ ਤੁਸਾਂ? ਕਿਲੋ ਦੁੱਧ ਫਰਾਜ਼ ਭਾਈ 6 ਮਹੀਨੇ ਮੁਕੰਮਲ ਹੋ ਗਏ ਨੇ, 7ਵੇਂ ਚ ਲੱਗੀ। ਸੁਬਾ ਕਿੰਨਾ ਸੋਣਾ ਉਹਨਾਂ ਨੇ? ਸੁਬਾ 30 ਸੋਣਾ ਜੀ, 30 ਸੋ ਸੋਣਾ। ਠੀਕ ਹੈ, ਲੈ ਆਓ ਜੀ, ਨੰਬਰ ਆ ਗਈ 4 ਤੇ, ਇਹ ਗੱਬਨ ਨੇ ਜੀ, 6 ਮਹੀਨੇ ਮੁਕੰਮਲ ਹੋ ਗਏ ਨੇ, 7ਵੇਂ ਮਹੀਨੇ ਚ ਵੀ ਦੁੱਧ ਕਿਲੋ ਕਹਿ ਆਵੇ। ਲਓ ਦੋਸਤ, ਥਾਣਵੀ ਦੋਸਤਾਂ ਚੈੱਕ ਕਰਾ ਦਿੰਦੇ। ਠੀਕ ਜੀ, ਰਾਣਾ ਸਾਹਿਬ ਮੱਝ ਨੰਬਰ 4 ਦਾ ਰੇਟ? ਫਰਾਜ਼ ਭਾਈ ਮੱਝ ਤੇ ਸਮਾਂ ਤੋਂ ਰੱਖੇ ਪੈਦੀ ਹੈ, 1,85,000। 1,85,000। ਠੀਕ ਹੈ ਜੀ, ਨੰਬਰ 4 ਤੇ ਚੈੱਕ ਕਰਾਈਏ ਕੀਮਤ, ਡਿਮਾਂਡ 1,85,000, 6 ਮਹੀਨੇ ਮੁਕੰਮਲ, 7ਵੇਂ ਮਹੀਨੇ ਚ ਸੁਬਾ ਤੀਸਰਾ ਸੁਣਿਆ। ਅੱਗੇ ਭਾਈ ਲੈ ਆਓ ਜੀ ਨੰਬਰ 5, ਅੱਗੇ ਆ ਗਈ ਹੈ ਜੀ ਨੰਬਰ 5 ਤੇ, ਜੀ ਰਾਣਾ ਸਾਹਿਬ ਖਾਂਗੜ ਜੀ ਵੀ ਜੀ ਫਰਾਜ਼ ਭਾਈ ਖਾਂਗੜ ਦੇ। ਸੁਬਾ ਕਿਨਵਾ ਤੇ ਕਿਦੋਂ ਦੀ ਸੂਈ ਹੈ? ਤੀਸਰਾ ਸੁਬਾ ਸੂਈ ਜੇ। ਅੱਛਾ, 4-5 ਮਹੀਨੇ ਦੀ ਸੂਈ ਜੇ ਭਾਈ, ਹਲ ਕਾ ਜੇ ਚੱਕਰ ਲਵਾ ਕੇ ਲਾਇਆ ਜੇ। 4-5 ਮਹੀਨੇ ਹੋ ਗਏ ਨੇ ਸੁਬਾ ਤੀਸਰਾ, ਦੁੱਧ ਕਿੰਨਾ ਕੇ ਦੇ ਕੋਲ? ਪੱਕਾ ਮੌਜੂਦ 7 ਕਿਲੋ ਦੁੱਧ। ਠੀਕ ਹੈ, ਦੋਵਾਂ ਟਾਈਮਾਂ ਦਾ ਟੋਟਲ 7 ਕਿਲੋ ਦੱਸਣਾ ਚੁਆਈ ਕਿੰਜ ਜੇ। ਜ਼ਿਆਦਾ ਤਾਂ ਪਹਾੜੇ ਤੇ ਜੇ ਕਿਸੇ ਨੂੰ ਟੀਕਾ ਲਾਉਂਦੇ ਹੋ ਤਾਂ ਵੀ ਦੱਸ ਛੱਡਣਾ ਪਸੰਦ ਕਰਦੇ ਨਹੀਂ? ਨਹੀਂ, ਕੋਈ ਨਹੀਂ, ਕੋਈ ਟੀਕਾ ਲਾਣਾ ਤਾਂ ਜ਼ਰੂਰ। ਠੀਕ ਹੈ, ਸੋਹਣਾ ਉਂਗਲ ਉਂਗਲ ਜਿੱਡੀ ਮੋਟੀ ਚੋ। ਠੀਕ ਹੈ ਜੀ ਜੀ, ਇਹ ਦੁੱਧ ਕਿੰਨਾ ਬੂਟਾ ਸਾਹਿਬ ਦੇ ਕੋਲ? 7 ਕਿਲੋ। ਦੋਵਾਂ ਟਾਈਮਾਂ ਦਾ ਟੋਟਲ 7 ਕਿਲੋ ਖਾਂਗੜ। ਨੰਬਰ ਆ ਗਈ 5 ਤੇ, ਭਾਈ ਖੋਲੋ ਅਗਲੀ ਲਿਆਵੋ ਜੀ। ਰਾਣਾ ਸਾਹਿਬ ਮੱਝ ਨੰਬਰ 5 ਦਾ ਰੇਟ? ਫਰਾਜ਼ ਭਾਈ 1,55,000 ਭਾਈ, ਤੁਸੀਂ ਅਗਲਾ ਜਾਨਵਰ ਦਿਆ ਕਰੋ ਭਾਈ ਖੋਲ ਕੇ। ਨੰਬਰ 5 ਤੇ ਚੈੱਕ ਕਰਾਈਏ ਤੇ 7 ਕਿਲੋ ਦੁੱਧ ਸੁਬਾ ਤੀਸਰਾ ਸੂਈ ਹੈ, ਕੀਮਤ 1,55,000। ਅੱਗੇ ਭਾਈ ਲਿਆਓ ਜੀ ਨੰਬਰ 6 ਵਾਲੀ,
ਅੱਗੇ ਆ ਗਈ ਨੰਬਰ 6 ਤੇ ਲੋ ਦੋਸਤ ਚੈੱਕ ਕਰੋ ਮਾਸ਼ਾਅੱਲਾ ਜੀ ਬੱਗੀ ਮੁੱਛ ਦੋ ਅੱਖਾਂ ਦੀ ਰੰਗਤ ਸੇਮ ਹੈ ਭਾਈ ਪਰਲੀ ਸਾਈਡ ਤੋਂ ਜ਼ਰਾ ਟੁਰੋ ਜੀ ਰਾਣਾ ਸਾਹਿਬ ਪ੍ਰਾਂਤ ਭਾਈ ਵਾਨਾ ਡੱਬਾ ਲੈ ਇਹ ਵੀ ਖਾਂਗੜ ਹੈ ਜੀ ਖਾਂਗੜ ਜੇ 6 ਮਹੀਨੇ ਦੀ ਪਾਸ ਜੇ 7ਵਾਂ ਲੱਗਾ ਜੇ ਨੂੰ ਅੱਛਾ ਕੋਈ ਦੁੱਧ ਵੀ ਦੇ ਰਹੀ ਹੈ ਦੁੱਧ ਵੀ ਦੇ ਰਹੀ ਹੈ ਕਿੰਨਾ ਕੁ ਦੁੱਧ ਦੇ ਦੇ ਕੋ ਦੁੱਧ 5 ਕਿਲੋ ਦੁੱਧ ਫਰਾਂਤ ਭਾਈ 5 ਕਿਲੋ ਦੁੱਧ ਦੇ ਤੇ 6 ਮਹੀਨੇ ਦੀ ਕਨਫਰਮ ਗੱਬਾ ਨੇ 7ਵੇਂ ਮਹੀਨੇ ਚ ਨੰਬਰ 6 ਤੇ ਚੈੱਕ ਕਰਾਣਾ ਹੈ ਪੇ ਸੁਵਾ ਹੁਣ ਦੂਸਰਾ ਸੂਈ ਹੈ ਅਗੂ ਸੁਵਾ ਨੇ ਤੀਸਰਾ ਸੋਣਾ ਠੀਕ ਹੈ ਭਾਈ ਲੈ ਆਓ ਜੀ ਚਵਾਈਏ ਦੀ ਵੀ ਪਾੜੇ ਤੇ ਜੀ ਬਿਲਕੁਲ ਦੀ ਪਾੜੇ ਤੇ ਸੀਲ ਸਾਊ ਮੇਰਾ ਠੀਕ ਹੈ ਇਹ ਵੀ ਸੀਲ ਸ਼ਰੀਫ ਹੈ ਜੀ ਵਾਨਾ ਡੱਬਾ ਲੈ ਮਾਸ਼ਾਅੱਲਾ ਜੀ ਨੰਬਰ ਆ ਗਈ 6 ਤੇ ਖਾਂਗੜ ਸੁਵਾ ਗੋ ਨੇ ਤੀਸਰਾ ਸੋਣਾ 5 ਕਿਲੋ ਦੁੱਧ ਵੀ ਹੈ ਤੇ 6 ਮਹੀਨੇ ਦੀ ਕਨਫਰਮ ਗੱਬਾ ਨੇ ਅਗੂ 7ਵੇਂ ਮਹੀਨੇ ਚ ਵੇ ਜੀ ਜੀ ਰਾਣਾ ਸਾਹਿਬ ਝੋਟੀ ਨੰਬਰ 6 ਦਾ ਰੇਟ ਝੋਟੀ ਦੇ ਭਰਾਂ ਭਾਈ 2.5 ਲੱਖ ਦੀ ਹੈ ਲੇਕਿਨ ਨਹੀਂ ਤੁਸੀਂ ਖੜਾ ਕੀ ਕਰਨਾ ਹੈ ਕੀ ਕਰ ਲਿਆ ਸੀ 1,80,000 मेहनत रह गई अगू फिर मौजा ठीक है अगे आ गई जी नंबर 7 ते जी राणा साहब बुढ़ा साहब की तफसील है जी टोरो भाई अलग चक्कर लुआ के लिया 4 महीने सुई है खांगड़े नंबर 7 आ गई है ते दूध 7 किलो वे सुवा किन्नो है दा सुवा दूसरा ठीक है लैबो जी ए जरा लिसी जितो लइया ने उना लगदा है के दूध ही चोया है इना दा की हाल है दूध चोया दा पर ले लो दोस्तों कालियां कद आया ठीक है जी यार सोने ने धुनी छोटी ना दे बराबर 7 किलो दूध दे नंबर 7 ही चेक कराई है खांगड़ जी राणा साहब मज नंबर 7 दा रेट ਰੇਟ 1,40,000 चलो कोई नहीं जिथे फायदा किसी चो पूरा पूरी हुई है बेहतर अगे आ गई माशाला जी भाई आ जरा इतने सीधी करो ताजिया ने जरा तसली मुकम्मल करा लियो खांगड़ सन अगे आ गई है जी नंबर पहले ने माशाला जी नंबर 9 ते चेक कराने पे टोरो भाई हल्का जे चक्कर लुआ के लिया ठीक बूटा साहब कितों की सुई है ठीक है 25-26 दिन हो गए ने किन्ने दंद है रंगत भी सेम चार दंद चेहरा भी दोस्तों वेख लेना माशाला जी नंबर आ गई नौ जा पिछे भाई जा चलो दोस्तों थानी भी चेक करो डका वगैरा कोई नी जी तो बूटा साहब के कस्टमर भी काफी आ रहे ने जा पिछे कटा झोटी नंबर 9 ਦਾ ਰੇਟ ਫਰਾਜ਼ ਭਾਈ ਝੋਟੀ ਤੇ 4 ਲੱਖ ਰੁਪਏ ਪੂਰੇ ਦੀਏ ਲੇਕਿਨ ਬੂਟਾ ਸਾਹਿਬ ਇਹਨੇ ਪੈਸੇ 4 ਤੋਂ ਥੱਲੇ ਝੋਟੀ ਨਹੀਂ ਦੇਣੀ 11 किलो दोवां टाइमां दा टोटल बच्चे समेत किन्ने दंदे आ लै जी 6 दंदे नंबर 10 ते चेक कराने आ माशाला जी पहलन झोटी है थान भी दोस्तों वेख लैने दोवां टाइमां दा टोटल बच्चे समेत 11 किलो जा की पिछे दे ठीक है भाई लै चलो जा ते लै चलो फराज़ भाई एक हड्डी बरीक कुशल थान मिठा ते सिंग छोटा
ਬਿਲਕੁਲ ਜੀ ਜਾਵੇ ਕਟਾ ਦਾ ਠੀਕ ਹੈ ਜੀ ਰਾਣਾ ਸਾਹਿਬ ਝੋਟੀ ਨੰਬਰ ਦੱਸਦਾ ਰੇ ਮੈਂ ਚੈੱਕ ਕਰਾ ਝੋਟੀ 3 ਲੱਖ ਤੇ 35,000 ਦੇਖ ਲਾਂਗੇ ਅਸੀਂ 3.5 ਦੇ ਉੱਤੇ ਲਾਇਆ ਸੀ 3,35,000 ਦੀ ਫਾਈਨਲ ਕੋਈ ਗੱਲ ਨਹੀਂ ਯਾਰ ਮੁੰਡਾ 3,35,000 ਕੋਈ ਮਸਲਾ ਨਹੀਂ ਕੋਈ ਨਾ ਗੁਲਿਆ ਕੇ ਫਿਰ ਵੇਚ ਲਿਓ ਉਹ ਆਂਦਾ ਕਿ ਮੈਂ ਦੁੱਧ ਵੇਚ ਲੈਣਾ ਮਾਰ ਰੋਜ਼ ਦਾ 50,000 ਦਾ ਚੰਗੀ ਹੈ ਨਾ ਮਾਵਾ ਕੋਈ ਇਸ ਗੱਲ ਕੋਈ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 11 ਤੇ ਵੇਖੋ ਹਾਂ ਕਬੂਤਰੀ ਇਹ ਵੀ ਪਹਿਲਾਂ ਨੇ ਪਹਿਲਾਂ ਜੀ ਪਹਿਲਾਂ ਆ ਪਹਿਲਾਂ ਨਾ ਤਿੰਨੇ ਤੁਹਾਡੀਆਂ ਕਬੂਤਰੀਆਂ ਨੇ ਹਾਂ ਜੀ ਕਿਦੋਂ ਦੀ ਸੂਈ ਹੈ ਬਹੁਤ 7 ਵਜੇ ਦੀਆਂ ਚੋਈਆਂ ਨੇ ਠੀਕ ਹੈ ਰਾਣਾ ਸਾਹਿਬ ਕਿਦੋਂ ਦੀ ਸੂਈ ਹੈ ਇਹ ਪ੍ਰਸਾਦ ਬਾਈ ਬਿਲਕੁਲ ਤਾਜ਼ੀ ਸੂਈ ਜੇ ਮੇਰਾ 8 ਦਿਨ 10 ਦਿਨ ਹੋ ਜੇ ਅੱਟਾਂ ਨਹੀਂ ਸੁੱਕੀਆਂ ਝੋਟੀਆਂ ਜੀ ਠੀਕ ਹੈ ਅੱਟਾਂ ਲੈ ਸੁੱਟਣੀਆਂ ਨੇ ਸਾਫ ਹੋਣਾ ਹੈ 8-10 ਦਿਨ ਹੋ ਗਏ ਨੇ ਲਿਬਾਸ ਦੋਸਤਾਂ ਵੇਖ ਲੈਣਾ ਮਾਸ਼ਾਅੱਲਾ ਜੀ ਪਹਿਲੇ ਨੇ ਕਿੰਨੇ ਦੰਦ ਦੇ ਰਾਣਾ ਸਾਹਿਬ ਹੈ 24 ਜੇ ਮੂੰਹ ਦੀ 4 ਦੰਦ ਕਿੰਨਾ ਕੁ ਦੁੱਧ ਦੇ ਕੋਲ ਲੈ ਬਾਈ ਜਾਨ ਇਹਦੇ ਕੋਲ 10 ਕਿਲੋ ਬੂਟਾ ਸਾਹਿਬ ਦੁੱਧ ਜਿੰਨਾ ਕਹੋਗੇ ਉਹਨਾਂ ਦੇ ਗਿਆ ਜੀ ਸਿਰ ਤਾਜ਼ੀ ਸੂਈ ਜੇ ਨਾ ਦੇ ਨੂੰ ਵੱਡਾ ਪਾਇਆ ਜੀ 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 ਠੀਕ ਹੈ ਨਾਲੇ ਪਹਿਲੇ ਨੇ ਜਿਹੋ ਜਿਹਾ ਮੌਸਮ ਹੈ 10 ਕਿਲੋ ਕਿਹੜਾ ਥੋੜਾ ਰਾਣਾ ਸਾਹਿਬ ਖਲਾਰ ਭਾਈ ਜ਼ਰਾ ਤੁਹਾਨੂੰ ਦੋਸਤਾਂ ਚੈੱਕ ਕਰਾ ਲੈਣ ਦੋ ਨੰਬਰ ਆ ਗਈ 11 ਦੇ ਪਹਿਲਨ ਝੋਟੀ ਹੈ ਚੋਗੀ ਦਸੀ ਜੇ ਵੀ ਤੁਹਾਨੂੰ ਬੱਚਾ ਕਿੱਥੇ ਨਾ ਲਿਓ ਜੀ ਰਾਣਾ ਸਾਹਿਬ ਝੋਟੀ ਨੰਬਰ 11 ਦਾ ਰੇਟ ਠੀਕ ਭਾਈ ਲੈ ਚਲੋ ਪੁੱਛਾ ਤੇ ਆਲੀ ਵੀ ਕਿ ਮੈਂ 4.5 ਲੱਖ ਰੁਪਇਆ ਦੇ ਆ ਠੀਕ ਹੈ 3,55,000 ਨੰਬਰ 11 ਦੇ ਚੈੱਕ ਕਰਾਈਏ ਅੱਗੇ ਲੈ ਆਓ ਬਾਈ ਗਾਂ ਵੀ ਲੈ ਆਓ ਜੀ ਜੀ ਰਾਣਾ ਸਾਹਿਬ ਕਿੰਨਵਾਂ ਸੋਇਆ ਦਾ ਅੱਛਾ ਠੀਕ ਹੈ ਇਹਨੇ ਕੋ ਦੂਸਰੇ ਜਾਂ ਤੀਸਰੇ ਹੀ ਹੈ ਜੀ 10 ਕਿਲੋ ਦੁੱਧ ਹੈ ਠੀਕ ਹੈ 10 ਕਿਲੋ ਦੁੱਧ ਹੈ 10 ਕਿਲੋ ਦੁੱਧ ਲਿਬਾਸ ਵੇਖ ਕੇ ਤੇ ਜ਼ਿਆਦਾ ਲੱਗਦਾ ਪਿਆ ਜਿਹੜਾ ਕਿਸੇ ਦੇ ਘਰ ਦੇ ਕੇ ਪੂਰਾ ਹੈ ਓਏ ਅੱਲਾ ਦੇ ਫਜ਼ਲਾਂ ਦਾ ਰਾਣੇ ਬਖਾਰ ਦਾ ਨਾਂ ਹੈ ਠੀਕ ਹੈ ਤੇ ਨਾਂ ਬੰਦਿਆਂ ਬੜੀ ਦੇਰ ਲੱਗਦੀ ਹੈ ਤੇ ਕੋਈ ਬੰਦਾ ਕੋਈ ਕਮੈਂਟ ਗਲਤ ਕਰ ਛੜਿਆ ਤਾਂ ਫਿਰ ਗੱਲ ਮਾੜੀ ਫਰਾਜ਼ ਭਾਈ ਠੀਕ ਹੈ ਦੁੱਧ ਬੈੜੀ ਕੋਲ 13-14 ਕਿਲੋ ਲੇਕਿਨ 10 ਕਿਲੋ ਦੱਸਿਆ ਕਿ ਕਿਸੇ ਕਰਕੇ ਪਾਣੀ ਵਾਲਾ ਬਿਲਕੁਲ ਠੰਡਾ ਕਰਕੇ ਦੁੱਧ ਜਿਹੜਾ 10 ਕਿਲੋ ਹੋਵੇ ਠੀਕ ਹੈ ਜਿਹੜੀ ਮੰਗਰ ਚੀਜ਼ 'ਚ ਉਹ ਵੀ ਦੋਸਤਾਂ ਚੱਕ ਰੰਨੇ ਸੂਈ ਕਿਦੋਂ ਦੀ ਹੈ ਭਾਈ ਹਲਕਾ ਜਿਹਾ ਚੱਕਰ ਲਵਾ ਕੇ ਲੈ ਆਓ ਜੀ ਆ ਵੀ ਮੋਨੀ ਮਾਸ਼ਾਅੱਲਾ ਜੀ 10 ਕਿਲੋ ਦੁੱਧ ਦੀ ਗਰੰਟੀ ਹੈ ਸਵਾ ਦੂਸਰਾ ਜਾਂ ਦੋਸਤ ਤੀਸਰਾ ਸਮੇਂ ਲੈਣਾ ਹੈ ਵੀ ਨਸਲੀ ਪ੍ਰਿੰਟ ਵੀ ਦੋਸਤਾਂ ਵੇਖਣਾ ਮੋਨੀ ਮਾਸ਼ਾਅੱਲਾ ਜੀ ਅੱਖ ਮੋਟੀ ਹੈ ਤੇ ਪਿੱਛੇ ਬੱਚੀ ਇਹਦੇ ਕੰਨ ਛੋਟੇ ਜਿਹੜੀ ਚੀਜ਼ ਪਿੱਛੇ ਵੇ ਦੋਸਤਾਂ ਉਹ ਵੀ ਚੈੱਕ ਕਰਨੀ ਚੰਗੀ ਨਸਲੀ ਵੱਛੀ ਹੈ ਮਾਸ਼ਾਅੱਲਾ ਜੀ ਇੱਕ ਹੀ ਗਾਂ ਵੇ ਸੁਆ ਦੂਸਰਾ ਸੂਈ ਹੈ ਤੇ ਕੋਈ 1.5 ਮਹੀਨਾ ਹੋ ਗਿਆ ਜੀ ਰਾਣਾ ਸਾਹਿਬ ਕੀ ਰੇਟ ਹੈ ਜੀ ਗਾਂ ਦਾ 2,60,000 ਲਿਆ ਬਾਈ ਜਾ ਦੂਸਰਾ ਵੀ ਲੈ ਆਵੋ ਲਓ ਜੀ ਮਾਸ਼ਾਅੱਲਾ ਜੀ ਲੈ ਬਾਈ ਕੱਟੀ ਲੈ ਆਵੋ ਕਿੰਨੀ ਕੁ ਉਮਰ ਹੈ ਰਾਣਾ ਸਾਹਿਬ ਕੱਟੀ ਦੀ ਤੋਰੋ ਬਾਈ ਇਹ ਕੱਟੀ ਹੈ ਜੀ ਕਿੰਨੀ ਕੁ ਉਮਰ ਹੈ ਰਾਣਾ ਸਾਹਿਬ ਕਿੰਨੀ ਉਮਰ ਪੁੱਟਾ ਜੀ ਜੀ ਕੱਟੀ ਦੀ ਜਨਾਬ ਸਾਲ ਦੇ ਅੱਗੇ ਪਿੱਛੇ ਅੰਦਾਜ਼ਾ ਨਹੀਂ ਦੱਸਣਾ ਹੁਣ ਕਿਹੜਾ ਐਗਜ਼ੈਕਟ ਪਤਾ ਠੀਕ ਹੈ ਭਾਈ ਲੈ ਆਵੋ ਜੀ ਥਣ 4 ਹੀ ਨੇ ਜੀ ਥਣ 4 ਹੀ ਨੇ 5 ਤੇ ਨਹੀਂ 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 4 ਨੇ 4 ਇਹ ਜਨਾਬ ਆ ਗਏ ਜੀ ਬਰੀਡਰ ਨੀਲੀ ਦਾ ਨੀਲੀ ਦਾ ਬਰੀਡਰ ਨਾ ਆ ਗਿਆ ਲੋਈ ਦੋਸਤੋ ਕੱਟਾ ਵੀ ਆਇਆ ਇੱਕ ਹਾਂ ਸਭ ਕੀ ਵਾਦਾ ਦੇ ਜੇ ਤੁਸੀਂ ਬਰੀਡਰ ਕਹਿ ਰਹੇ ਹੋ ਉਹਨੂੰ ਬਰੀਡਰ ਜਨਾਬ ਹੈ ਜਿਹੜੇ ਕੋਲ ਲਿਆ ਇਹਨਾਂ ਨੇ ਬੜਾ ਰਿਕੁਐਸਟ ਕਰਕੇ ਉਹਦੇ ਕੋਲ ਲਿਆ ਸੀ ਉਹਦੇ ਹੀ ਕੱਟਾ ਮੇਰੇ ਕੋਲ ਰਹਿਣ ਦੋ ਜੀ ਇਹ ਇਸ ਤਰ੍ਹਾਂ ਜੀ ਮਾਂ ਕਰਦੀ ਤੇ ਅਸਾਂ ਦਾ ਪਿਓ ਕਰਦਾ ਸੀ ਅਸੀਂ ਤਾਂ ਉਹਦੀ ਗੱਲਾਂ ਸੁਣ ਕੇ ਨਾ ਪੈਸੇ ਭਰ ਛੜੇ ਨੇ ਸਾਰਾ ਮਾਲ ਉਹਨੇ ਦੇ ਛੜਿਆ ਉਹਨੇ ਕਿਹਾ ਕੱਟਾ ਰਹਿਣ ਦੋ ਕੱਟਾ ਉਹਨੇ ਆਖਿਆ ਯਾਰ ਗੱਲ ਐ ਵੇ ਕਿ ਅਸੀਂ ਪੈਸੇ ਨਹੀਂ ਵੇਖਿਆ ਰਾਣਾ ਸਾਹਿਬ ਤੁਹਾਨੂੰ ਵੇਖਿਆ ਯਕੀਨ ਨਾਲ ਉਸ ਬੰਦੇ ਨੂੰ ਮੈਂ ਅਜ਼ਮਤ ਸਲਾਮ ਕਰਨਾ ਜਿਹਨੇ ਸਾਨੂੰ ਮਾਲ ਤਾਂ ਦਿੱਤਾ ਠੀਕ ਹੈ ਤੇ ਉਹ ਜ਼ਿਆਦਾ ਲੱਖ ਵਾਰੀ ਸ਼ੁਕਰ ਹੈ ਠੀਕ ਹੈ ਤੇ ਕੱਟਾ ਗੋਸ਼ੇ ਤੇ ਭਾਅ ਦੀ ਜੇ ਅਸੀਂ ਲਿਆ ਕੋਈ ਵੀ ਠੀਕ ਹੈ ਨਸਲ ਨੂੰ ਵੇਖ ਕੇ ਲਿਆ ਨਸਲ ਵੇਖ ਕੇ ਲਿਆ ਕਿ ਕੋਈ ਰੱਖਣ ਵਾਲਾ ਲੈ ਕਿਸੇ ਨੇ ਰੱਖਣਾ ਹੈ ਉਹ ਲੈ ਜੇ ਠੀਕ ਹੈ ਜੀ ਪੈਕੇਜ ਹੀ ਲੱਗਣ ਲੱਗਾ ਪੈਕੇਜ ਲੱਗਣ ਲੱਗਾ ਚਲੋ ਜੀ ਚੱਕਰੇ ਕਲਵਾ ਕੇ ਲੈ ਆਓ ਜੀ ਕੀ ਪੈਕੇਜ ਰਾਣਾ ਸਾਹਿਬ ਪੈਕੇਜ ਫਰਾਜ਼ ਭਾਈ ਸਾਡਾ ਸਾਰਾ ਪੈਕੇਜ ਪੈਕੇਜ ਇਹ ਕੱਟੀ ਹੈ ਝੋਟੀ ਠੀਕ ਪਿੱਛੇ ਜੇ ਬਰੀਡਰ ਜਨਾਬ ਠੀਕ ਹੈ ਇਹ ਦੋਵੇਂ ਕੋਈ ਇਕੱਠੇ ਲਵੇ ਤੇ ਇਹ 1,00,000 ਰੁਪਇਆ ਅੱਛਾ ਜੀ ਠੀਕ ਹੈ ਜਨਾਬ ਜੇ ਖਾਲੀ ਕੋਈ ਕੱਟੀ ਲਵੇ ਤੇ 60,000 ਰੁਪਏ ਦੀ ਜੀ ਠੀਕ ਹੈ ਤੇ ਜੇ ਕੱਟਾ ਲਵੇ ਤੇ 50,000 ਰੁਪਏ ਦਾ ਜਨਾਬ ਠੀਕ ਹੈ ਹਾਂਜੀ
ਯਾਦ ਕਰਦੇ ਨੇ ਠੀਕ ਹੈ ਅਗਲੇ ਦਿਨ ਮੇਰੇ ਕੋਲ ਬੰਦੇ ਫੈਸਲਾਬਾਦ ਤੋਂ ਆ ਕੇ ਮੇਰੇ ਕੋਲ ਮੱਝਾਂ ਲੈ ਕੇ ਗਏ ਨੇ ਉਹਨਾਂ ਦੇ ਅਲਫਾਜ਼ ਆ ਸਾਂਗੇ ਯਾਰ ਅਸੀਂ ਫੈਸਲਾਬਾਦ ਤੋਂ ਆਏ ਹਾਂ ਪਿੱਛੇ ਮੱਝਾਂ ਬੜੀਆਂ ਨੇ ਠੀਕ ਹੈ ਤੁਹਾਡੀ ਜ਼ਬਾਨ ਵੇਖ ਕੇ ਤੁਹਾਡੀ ਗੁਫ਼ਤਗੂ ਵੇਖ ਕੇ ਤੇ ਪਹਿਲੀ ਦਫ਼ਾ ਤੁਹਾਡੇ ਕੋਲ ਆਏ ਹਾਂ ਜੇ ਤੇ ਤੁਹਾਡਾ ਮਿਆਰ ਠੀਕ ਹੋਇਆ ਤੇ ਫਿਰ ਤੁਹਾਨੂੰ ਅੱਛੇ ਲਫ਼ਜ਼ਾਂ ਨਾਲ ਯਾਦ ਕਰਾਂਗੇ ਤੇ ਜੇ ਮਸਲਾ ਇੰਜ ਹੀ ਹੋਇਆ ਜਿਸ ਤਰ੍ਹਾਂ ਅੱਜ ਕੱਲ੍ਹ ਜ਼ਿਆਦਾਤਰ ਹੋ ਰਿਹਾ ਤੇ ਫਿਰ ਅੱਲਾਹ ਹੋਰ ਕੋਈ ਗੱਲ ਨਹੀਂ ਕੋਈ ਤੇ ਉਹ ਸੁਣਦੇ ਹੋਣੇ ਨੇ ਅੱਲਾਹ ਦਾ ਫਜ਼ਲ ਆ ਜਿਹੜੀ ਮੱਝ ਦਾ ਥਣ ਘੱਟ ਸੀ ਉਹਨਾਂ ਨੇ ਦੱਸਿਆ ਕਿ ਇਸ ਮੱਝ ਦਾ ਥਣ ਘੱਟ ਠੀਕ ਹੈ ਬਗੈਰ ਚੋਣ ਤੋਂ ਮੱਝਾਂ ਲੈ ਕੇ ਗਏ ਨੇ ਅੱਲਾਹ ਦੇ ਫਜ਼ਲ ਨਾਲ ਜਿਸ ਬੰਦੇ ਨੇ ਵੀ ਜਾਨਵਰ ਖੜਿਆ ਅੱਛੇ ਲਫ਼ਜ਼ਾਂ ਨਾਲ ਯਾਦ ਕੀਤਾ ਜ਼ਿੰਦਾਬਾਦ ਬਾਕੀ ਮੈਂ ਬਾਰ ਬਾਰ ਇਹ ਕਹਿ ਰਿਹਾ ਵਾਂ ਕਿ ਮੇਰਾ ਕੋਈ ਨਹੀਂ ਮੈਂ ਤਾਂ ਆਪੇ ਤਾਂ ਚੱਲ ਫਿਰ ਨਹੀਂ ਸਕਦਾ ਡੇਢ ਘੰਟੇ 'ਚ ਤਾਂ ਮੈਂ ਆਪਣੇ ਡੇਰੇ ਦੇ ਵਾਸਤੇ ਆਇਆ ਵਾਂ ਠੀਕ ਹੈ ਇਹ ਉਸ ਮਾਲ ਦਾ ਕਰਮ ਹੈ ਜਿਹੜਾ ਮੈਨੂੰ ਅਤਾ ਕਰਦਾ ਉਹ ਦੇਣ ਵਾਲਾ ਬਾਕੀ ਭਰਾਵਾਂ ਦੀ ਬਹੁਤ ਮਿਹਰਬਾਨੀ ਬਹੁਤ ਸ਼ੁਕਰੀਆ ਜਿਹੜਾ ਮੈਨੂੰ ਅੱਛਾ ਲਫ਼ਜ਼ਾਂ ਨਾਲ ਯਾਦ ਕਰਦੇ ਨੇ ਬਾਕੀ ਰਿਜ਼ਕ ਉਸ ਮਾਲਕ ਕੋਲ ਹੈ ਉਹਨੇ ਅਤਾ ਕਰਨਾ ਠੀਕ ਹੈ ਜੀ ਤੇ ਭਰਾਵਾਂ ਦਾ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਪਰ ਹਾਲ ਗੱਲ ਇਹ ਹੈ ਕਿ ਫਰਿਆਦ ਭਾਈ ਆ ਜਿਹੜਾ ਦੱਸਿਆ ਨਾ ਦੁੱਧ ਇਹਨਾਂ 'ਚ ਕੋਈ ਕਮੀ ਪੇਸ਼ ਨਹੀਂ ਅਤੇ ਮਾਲ ਜਿਹੜਾ ਸਾਰਾ ਹੀ ਇਹਨਾਂ ਜੇ ਕੋਈ ਵੱਧ ਹੋ ਜਾਵੇ ਅੱਛੀ ਗੱਲ ਹੈ ਸਰ ਮਾਲ ਸਾਰਾ ਹੀ ਸਾਫ਼ ਸੁਥਰਾ ਤੇ ਦੋਸਤਾਂ ਦੀ ਰਿਕੁਐਸਟ ਇਹ ਹੀ ਹੈ ਕਿ ਯਾਰ ਫਜ਼ੂਲ ਜਿਹੜੀ ਨਾ ਬਹਿਸ ਕਰਨੀ ਜੇ ਕਿਸੇ ਦੀ ਜੇਬ 'ਚ ਪੈਸੇ ਹੈ ਨੇ ਉਹ ਤਾਂ ਰਾਬਤਾ ਕਰੇ ਕੋਈ ਗੱਲ ਨਹੀਂ ਇੱਕ ਬੰਦਾ ਫਜ਼ੂਲ ਡੈਡ ਸਿਸਟਮ ਹੈ ਫਰੀ ਅੱਜ ਕੱਲ੍ਹ ਪੈਕੇਜ ਹੈ ਠੀਕ ਹੈ ਤਾਂ ਰਾਤ ਦੀ 2 ਵਜੇ ਵੀ ਸਿਰ ਖਾਂਦੇ ਨੇ ਅਤੇ ਬਾਅਦ ਵਿੱਚ ਗੱਲਬਾਤ ਹੋ ਜਾਂਦੀ ਕੋਈ ਠੀਕ ਹੈ ਮੈਂ ਝੋਟੀਆਂ 2 ਦਿੱਤੀਆਂ ਸਰ ਇੱਕ ਭਾਈ ਸਰ ਮੇਰੇ ਨਾਲੇ ਨਾਰੋਵਾਲ ਤੋਂ ਰਾਜ ਭਾਈ ਉਹਦਾ ਨਾ ਮੇਰੇ ਨਾਲ ਮੇਰੇ ਕੋਲ ਦਾਰੋਵਾਲ ਤੋਂ ਅੱਗੇ ਕੋਈ ਪਿੰਡ ਦੱਸੇ ਤੇ ਸਰ 30,000 ਰੁਪਇਆ ਉਹਨਾਂ ਨੇ ਮੈਨੂੰ ਟੋਕਨ ਭੇਜਿਆ ਮੇਰੇ ਕੋਲ 2 ਝੋਟੀਆਂ ਡਨ ਕੀਤੀਆਂ ਮੇਰੇ ਕੋਲ ਐਸਐਮ ਝੋਟੀਆਂ ਮੌਜੂਦ ਨੇ ਲੇਕਿਨ ਉਹਨਾਂ ਦਾ ਨੰਬਰ ਪਾਵਰ ਆਫ ਜਾ ਰਿਹਾ ਹੈ ਅੱਲਾ ਪਤਾ ਜਾਣੇ ਉਹਨਾਂ ਨਾਲ ਕੀ ਤਰੱਜੀ ਹੋਈ ਹੈ ਕੀ ਚੱਕਰ ਨਹੀਂ ਹੈ 30,000 ਰੁਪਇਆ ਉਹਨਾਂ ਦੀ ਮੇਰੇ ਕੋਲ ਅਮਾਨਤ ਜਨਾਬ ਠੀਕ ਹੈ ਮੇਰੇ ਨਾਲ ਰਾਬਤਾ ਕਰਨ ਮੈਂ 30,000 ਰੁਪਏ ਉਹਨਾਂ ਦੇ ਅਕਾਊਂਟ 'ਚ ਜਨਾਬ ਤੁਹਾਨੂੰ ਤਿਆਰ ਕਰਦਾ ਉਹਨਾਂ ਦੀ ਅਮਾਨਤ ਹੈ ਮੇਰੇ ਕੋਲ ਅੱਲਾ ਦੇ ਫਜ਼ਲ ਨਾਲ ਉਹ 10 ਸਾਲਾਂ ਨੂੰ ਆਉਣ ਸੁਬਹ ਆਉਣ ਠੀਕ ਹੈ ਡੰਗਰ ਖੜਨੇ ਨਾ ਖੜਨੇ ਵੱਖਰੀ ਗੱਲ ਅਤੇ ਬਹੁਤ ਸ਼ੁਕਰੀਆ ਜਨਾਬ ਅੱਲਾ ਜੀ ਰਾਣਾ ਸਾਹਿਬ ਬਹੁਤ ਸ਼ੁਕਰੀਆ ਇਜਾਜ਼ਤ ਚਾਹੁੰਦੇ ਹਾਂ ਅੱਲਾ ਹਾਫਿਜ਼।